ਗਿਆ ਤੇ ਬਸ ਇਦਾਂ ਹੀ ਟਾਈਮ ਪਾਸ ਹੋ ਜਾਂਦਾ ਹੈ ਸਾਰਾ ਦਿਨ। ਅਵਨੀਤ ਜ਼ਿਆਦਾ ਤੰਗ ਕਰਨ ਲੱਗ ਗਈ ਆ ਅਤੇ ਕਿੰਨੇ ਦਿਨ ਹੋ ਗਏ ਵਲੋਗਸ ਨਹੀਂ ਆ ਰਹੇ, ਕਿਉਂਕਿ ਪਹਿਲਾਂ ਘਰ ਗੈਸਟ ਆਉਂਦੇ ਰਹੇ, 2-3 ਦਿਨ ਹੋ ਗਏ ਗੈਸਟ ਆਉਂਦੇ ਰਹੇ, ਉਸ ਕਰਕੇ ਵਲੋਗ ਬਣਾਇਆ ਨਹੀਂ ਗਿਆ। ਇੱਕ ਗਰਮੀ ਜ਼ਿਆਦਾ ਹੋ ਰਹੀ ਹੈ, ਮੀਂਹ ਪੈ ਨਹੀਂ ਰਿਹਾ। ਵੈਸੇ ਮੈਂ ਸੁਣਿਆ ਇੱਥੇ ਕਈ ਲੋਕ ਕਹਿੰਦੇ ਆ ਵੀ ਪਿੰਡਾਂ ਵਿੱਚ ਦਲੀਆ ਬਣਾਉਂਦੇ ਆ ਕਿ ਮੀਂਹ ਪਵੇ, ਆਈ ਥਿੰਕ ਮੈਨੂੰ ਨਹੀਂ ਪਤਾ ਸੀਗਾ ਇਹ ਗੱਲਾਂ ਬਾਰੇ, ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਜਿਹੜੇ ਪਿੰਡਾਂ 'ਚ ਰਹਿੰਦੇ ਆ। ਸੋ ਜਦੋਂ ਰੱਬ ਨੇ ਮੀਂਹ ਪਾਉਣਾ ਉਦੋਂ ਹੀ ਪਾਉਣਾ, ਕੀ ਕਰ ਸਕਦੇ ਹਾਂ। ਜਾਂ ਅੱਗੇ ਕਹਿੰਦੇ ਹੁੰਦੇ ਸੀ ਕਿ ਸਿਆਣੇ ਕਹਿੰਦੇ ਆ ਵੀ ਜੇ ਵਿਆਹ 'ਤੇ ਮੀਂਹ ਪਵੇ ਸਮਝੋ ਜਾਂ ਕੁੜੀ ਕੜਾਈ ਚੱਟਦੀ ਸੀ ਜਾਂ ਮੁੰਡਾ, ਹੈ ਨਾ। ਤਾਂ ਮਤਲਬ ਬਹੁਤ ਬਹੁਤ ਗੱਲਾਂ ਜਿਹੜੀਆਂ ਪਿੰਡਾਂ ਦੇ ਵਿੱਚ ਹੁੰਦੀਆਂ ਆ। ਸੋ ਅੱਜ ਦਾ ਵਲੋਗ ਅਸੀਂ ਇੱਥੇ ਸ਼ੁਰੂ ਕਰਦੇ ਹਾਂ। ਇੱਕ ਮੇਰਾ ਪਰਸ ਸੀਗਾ ਉਹ ਟੁੱਟ ਗਿਆ ਸੀਗਾ, ਉਹਦਾ ਡਿੱਗ ਗਿਆ, ਉਹ ਫਿਰ ਡੈਡੀ ਕਹਿੰਦੇ ਮੈਂ ਹੀ ਠੀਕ ਕਰ ਦਿੰਦਾ, ਘਰ ਗਰਮੀ ਬਹੁਤ, ਸੱਚੀ ਡੈਡੀ ਨੇ ਕਰ ਦਿੱਤਾ। ਅਤੇ ਉਹ ਮਤਲਬ ਤੁਸੀਂ ਦੇਖਣਾ ਹੀ ਵਲੋਗ ਦੇ ਵਿੱਚ। ਸੋ ਇੱਦਾਂ ਦਿਨ ਲੰਘ ਜਾਂਦਾ ਆ, ਫਿਰ ਦੀਪ ਨਾਲ ਗੱਲ ਹੁੰਦੀ ਆ, ਦੀਪ ਨਾਲ ਕਈ ਵਾਰੀ ਗੱਲ ਹੁੰਦੀ ਆ, ਹੁਣ ਟਾਈਮਿੰਗ ਥੋੜ੍ਹਾ ਚੇਂਜ ਆ, ਥੋੜ੍ਹੀ ਬਹੁਤ ਗੱਲ ਹੁੰਦੀ ਹੈ ਅਤੇ ਇੱਦਾਂ ਟਾਈਮ ਲੰਘ ਜਾਂਦਾ ਆ। ਬਾਕੀ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ ਵੀ ਤਿਆਰ ਹੋ ਕੇ ਵੀਡੀਓ ਬਣਾਇਆ ਕਰੋ, ਗਰਮੀ ਬਹੁਤ ਜ਼ਿਆਦਾ ਆ, ਮੈਂ ਲਿਪਸਟਿਕ ਘਰ ਨਹੀਂ ਲਗਾਉਂਦੀ ਹਾਂ, ਕਿਤੇ ਜਾਣਾ ਹੋਵੇ ਉਦੋਂ ਹੀ ਰੈਡੀ ਹੁੰਦੀ ਹਾਂ ਲਿਪਸਟਿਕ ਘਰ ਲਗਾ ਕੇ, ਇੱਕ ਤਾਂ ਲਿਪਸ ਖਰਾਬ ਹੋ ਜਾਂਦੇ ਆ, ਦੂਸਰੀ ਗੱਲ ਇਹ ਆ ਕਿ ਇੰਨਾ ਤਿਆਰ ਕਿਉਂ ਹੁਣ ਮੈਂ ਨਹੀਂ ਰਹਿ ਸਕਦੀ, ਹੈ ਨਾ। ਤਾਂ ਬਾਕੀ ਬਸ ਇੱਦਾਂ ਕਿਤੇ ਜਾਈਏ ਆਈਏ ਤਿਆਰ ਹੋਵਾਂਗੇ। ਹੁਣ ਅਵਨੀਤ ਆਪਣਾ ਖੇਡਦੀ ਆ, ਅਵਨੀਤ ਜਦੋਂ ਆਪਣੀ ਨੀਂਦ ਪੂਰੀ ਕਰ ਲੈਂਦੀ ਉਦੋਂ ਮੈਨੂੰ ਕਰਨ ਨਹੀਂ ਦਿੰਦੀ। ਹੁਣ ਵੀ ਮੈਂ ਸਾਰਾ ਕੰਮ ਖਤਮ ਕਰਕੇ ਘਰ ਦਾ ਨਿਬੇੜ ਲੈਂਦੀ ਹਾਂ ਕਿ ਫਿਰ ਦੀਪ ਦਾ ਕੌਲ ਆਉਣਾ ਹੁੰਦਾ ਅਤੇ ਅਸੀਂ ਬਿਜ਼ੀ ਹੋ ਜਾਂਦੇ ਹਾਂ। ਸੋ ਰੋਟੀ ਪਾਣੀ ਖਾ ਲਿਆ, ਵਧੀਆ ਟਾਈਮ ਪਾਸ ਹੋ ਗਿਆ, ਬਾਕੀ ਚਲੋ ਅੱਗੇ ਕੰਟੀਨਿਊ ਕਰਦੇ ਹਾਂ। ਬਹੁਤ ਜ਼ਿਆਦਾ ਗਰਮੀ ਸੀਗੀ, ਮੈਂ ਸੈਰ ਕਰਨ ਆਈ, ਮੈਂ ਪਹਿਲਾਂ ਫੇਸ ਵਾਸ਼ ਕੀਤਾ, ਪਾਣੀ ਇੰਨਾ ਠੰਡਾ, ਸਹੀ ਗੱਲ ਹੈ ਮੋਟਰ ਦਾ ਪਾਣੀ ਬਹੁਤ ਠੰਡਾ ਹੁੰਦਾ, ਪੀ ਕੇ ਵੀ ਅਜੀਬ ਜਿਹਾ ਲੱਗਦਾ ਕਿਉਂਕਿ ਅਸੀਂ ਫਿਲਟਰ ਦਾ ਪਾਣੀ ਪੀਂਦੇ ਹਾਂ, ਪਰ ਬਹੁਤ ਮਜ਼ਾ ਆਇਆ, ਠੰਡਾ ਠੰਡਾ ਲੱਗਾ। ਮੈਂ ਤਾਂ ਬਹੁਤ ਦੂਰ ਆ ਗਈ, ਅੱਜ ਮੈਂ ਸੈਕਿੰਡ ਥਰਡ ਡੇ ਨਹੀਂ ਫੋਰਥ ਡੇ ਆ, ਅਤੇ ਮੈਂ ਗੁਰਦੁਆਰਾ ਸਾਹਿਬ ਤੋਂ ਮਤਲਬ ਆਪਣੇ ਪਿੰਡ ਤੋਂ ਨੈਕਸਟ ਪਿੰਡ ਆ ਗਈ ਹਾਂ। ਬਹੁਤ ਥਕਾਵਟ ਹੁੰਦੀ ਆ, ਪਰ ਚਲੋ ਇੰਨਾ ਮੋਟਾਪਾ ਨਹੀਂ ਸਹੀ ਹੁੰਦਾ, ਇੰਨੀ ਫੈਟ ਨਹੀਂ ਸਹੀ, ਮੈਂ ਹੁਣ ਕੋਸ਼ਿਸ਼ ਤਾਂ ਕਰ ਰਹੀ ਹਾਂ, ਬਾਕੀ ਦੇਖੋ ਕਾਮਯਾਬ ਹੁੰਦੀ ਕਿ ਨਹੀਂ। ਅੱਜ ਮੈਨੂੰ ਗਰਮੀ ਲੱਗ ਗਈ, ਅੱਜ ਮੇਰਾ ਕਿਨਵਾ ਦੇਣ ਆ, ਮੈਂ ਦਿਲ ਕਰ ਰਿਹਾ ਮੈਂ ਮੋਟਰ 'ਤੇ ਫੇਸ ਵਾਸ਼ ਕਰਾਂ, ਮੈਨੂੰ ਅੱਜ ਇੰਨੀ ਗਰਮੀ ਲੱਗਦੀ ਪਈ ਨਾ, ਅੱਜ ਮੈਂ ਸੱਚੀ ਫੇਸ ਵਾਸ਼ ਕਰੂੰਗੀ ਕਿਉਂਕਿ ਬਹੁਤ ਗਰਮੀ ਆ। ਮੈਂ ਕਿੰਨੀ ਦੂਰ ਤੱਕ ਆ ਗਈ ਭਾਅ ਜੀ, ਪੈਂਦਾ ਤਾਂ ਨਹੀਂ, ਮੂੰਹ ਧੋ ਕੇ ਦੇਖਣੀ ਆ ਭਾਈ, ਇਹਨੂੰ ਦੂਰ ਕਰਿਓ ਮਾੜਾ ਜਿਹਾ। ਅਤੇ ਅਸੀਂ ਖਾਣਾ ਖੁਣਾ ਖਾ ਕੇ ਗੈਸਟ ਵੇਲੇ ਕਰਕੇ ਅਤੇ ਉਹ ਚਲੇ ਗਏ ਆ। ਅਵਨੀਤ ਦੀ ਅੱਜ ਆਈ ਸੀ, ਕੌਣ ਆਈ ਸੀ, ਕਿਹੜੀ ਭੂਆ ਤੇਰੀ ਇੱਥੇ, ਭੂਆ ਕਿਹੜੀ ਭੂਆ। ਅਤੇ ਬਾਕੀ ਜਦੋਂ ਅਸੀਂ ਕਿਸੇ ਨੂੰ ਪੈਸੇ ਦੇਈਦੇ ਹੁੰਦੇ ਤਾਂ ਇੱਦਾਂ ਨਹੀਂ ਕਰਦਾ ਵੀ ਮੈਂ ਨਹੀਂ ਲੈਣੇ, ਅਵਨੀਤ ਇਕੱਲੇ ਅਲਮਾਰੀ ਨੂੰ ਕਹਿੰਦੀ ਮੰਮਾ ਲੈਂਦੀ ਨਹੀਂ, ਹਾਂਜੀ ਦੇ ਦਿਓ, ਅਲੋ ਅੱਛਾ ਅਲੋ, ਕਿਹੜੀ ਮਾਸੀ, ਪ੍ਰਿਆ ਮਾਸੀ, ਤੈਨੂੰ ਕਿਹਨੇ ਕਿਹਾ ਪ੍ਰਿਆ ਮਾਸੀ ਆਈ ਹੈ। ਸੋਹਣਾ ਜੀ, ਤੇ ਸਾਡੇ ਘਰ ਆਏ ਆ ਗੈਸਟ, ਅਤੇ ਗੈਸਟ ਆਏ ਆ ਇਹਦੇ ਕਰਕੇ ਸਾਡਾ ਦਿਨ ਦਿਹਾੜਾ ਹੀ ਕੰਮ ਲੱਗਾ ਰਿਹਾ। ਪਹਿਲਾਂ ਮੈਂ ਸਾਰੀ ਸਫਾਈ ਕੀਤੀ ਅਤੇ ਫਿਰ ਮੈਂ ਸਵੇਰੇ ਅੱਧੀ ਲੱਗੀ ਹਾਂ, ਤੋਂ ਪਹਿਲਾਂ ਸਫਾਈ ਕੀਤੀ, ਫਿਰ ਮੈਂ ਹੁਣ ਰੋਟੀ ਬਣਾਉਂਗੀ, ਹੁਣ ਮਟਰ ਪਨੀਰ ਅੱਜ ਮੈਂ ਬਣਾਉਣਾ, ਮਟਰ ਪਨੀਰ ਅੱਜ ਬਣਾਏਗੀ ਖੁਸ਼ ਸ਼ੈਫ, ਮਟਰ ਪਨੀਰ ਬਣ ਰਿਹਾ, ਨਾਲ ਮੈਂ ਬਣਾ ਰਹੀ ਹਾਂ ਰਾਈਸ, ਅਤੇ ਬਸ ਇੱਦਾਂ ਹੀ ਜਦੋਂ ਕੋਈ ਆਇਆ ਗਿਆ ਹੋਵੇ ਤਾਂ ਫਿਰ ਕੰਮ ਤੋਂ ਟਾਈਮ ਨਹੀਂ ਲੱਗਦਾ। ਅੱਜ ਸੱਚੀ ਮੈਨੂੰ ਇੱਦਾਂ ਬਿਜ਼ੀ ਜਿਹਾ ਹੋਇਆ ਪਿਆ, ਸਾਰਾ ਦਿਨ ਕੰਮ ਹੋਇਆ ਪਿਆ ਆ, ਅਤੇ ਅਵਨੀਤ ਨਾ ਠੀਕ ਹੋਣ ਕਰਕੇ। ਚਲੋ ਬਾਕੀ ਅਸੀਂ ਹੁਣ ਅੱਗੇ ਕੰਟੀਨਿਊ ਕਰਦੇ ਹਾਂ, ਮੈਂ ਇੱਕ ਵਾਰੀ ਬਣਾ ਲਵਾਂ ਸਾਰਾ ਖਾਣਾ ਕਿਉਂਕਿ ਫਿਰ ਲੇਟ ਹੋ ਜਾਂਦਾ, ਕਾਫੀ ਚਾਹ ਵਗੈਰਾ ਅਸੀਂ ਪੀਣੀ ਆ।
ਤੇ ਚਲੋ ਬਾਕੀ ਕਰਦੇ ਕੰਟੀਨਿਊ। ਹਾਂਜੀ ਤੇ ਅਸੀਂ ਮੈਂ ਕੱਲ੍ਹ ਗਈ ਸੀ ਸੈਰ ਕਰਨ ਅਤੇ ਮੈਂ ਆਈ ਤਾਂ ਉਸ ਤੋਂ ਬਾਅਦ ਮੈਂ ਬਹੁਤ ਲੇਟ ਹੋ ਗਈ। ਕੁਛ ਅਵਨੀਤ ਦੀ ਸਿਹਤ ਨਹੀਂ ਠੀਕ ਹੈਗੀ, ਅਵਨੀਤ ਨੂੰ ਕੋਲਡ ਹੋਇਆ, ਉੱਧਰ ਉਹਦੇ ਪਾਪਾ ਨੂੰ ਕੋਲਡ ਹੋਇਆ, ਇੱਧਰ ਅਵਨੀਤ ਨੂੰ ਹੋਇਆ। ਕਦੀ ਏਸੀ 'ਚ ਬਹਿ ਜਾਂਦੀ ਆ, ਕਦੀ ਨਿਕਲ ਜਾਂਦੀ ਆ। ਵੈਸੇ ਸਾਰੇ ਬੱਚਿਆਂ ਨੂੰ ਵੀ ਏਸੀ ਦੇ ਵਾਲੇ ਕਮਰੇ 'ਚੋਂ ਬਾਹਰ ਨਹੀਂ ਆਉਣਾ ਚਾਹੀਦਾ, ਕਿਉਂਕਿ ਬੱਚਾ ਜ਼ਿਆਦਾ ਗਰਮ ਸਰਦ ਹੋ ਜਾਂਦਾ ਆ, ਉਹਦੇ ਕਰਕੇ ਫਿਰ ਬੱਚੇ ਨੂੰ ਪ੍ਰੋਬਲਮ ਆਉਂਦੀ ਆ। ਬਾਕੀ ਬਹੁਤ ਵਧੀਆ ਡੇਜ਼ ਚੱਲ ਰਿਹਾ, ਅੱਜ ਮੌਸਮ ਵੀ ਵਧੀਆ ਹੋ ਗਿਆ। ਕੱਲ੍ਹ ਇੰਨੀ ਗਰਮੀ ਸੀ, ਬਹੁਤ ਜ਼ਿਆਦਾ ਗਰਮੀ ਸੀ, ਅਤੇ ਕੱਲ੍ਹ ਮੰਮੀ ਹੁਣ ਵੀ ਸਾਡੇ ਰੂਮ 'ਚ ਹੀ ਰਹੇ ਸਾਰਾ ਦਿਨ, ਉੱਦਾਂ ਏਸੀ 'ਚ ਬਹਿੰਦੇ ਨਹੀਂ, ਪਰ ਉਹ ਕਹਿੰਦੇ ਬਹੁਤ ਜ਼ਿਆਦਾ ਗਰਮੀ ਆ, ਰਾਤ ਸਾਡੇ ਕੋਲ ਹੀ ਸੁੱਤੇ। ਅਤੇ ਮਤਲਬ ਕਿ ਲਾ ਲਓ ਤੁਸੀਂ, ਜਿਹੜੇ ਬੰਦੇ ਮੈਂ ਕੱਲ੍ਹ ਸੈਰ ਕਰਨ ਗਈ, ਬੰਦੇ ਇੰਨੇ ਕੰਮ ਕਰ ਰਹੇ ਸੀਗੇ, ਇੰਨੀ ਮਿਹਨਤ ਕਰ ਰਹੇ ਸੀ, ਮੈਨੂੰ ਆ ਰਿਹਾ ਸੀ ਕਿ ਅਸੀਂ ਲੋਕ ਹੀ ਕਹਿੰਦੇ ਹਾਂ ਕਿ ਹਾਂ ਵੀ ਗਰਮੀ ਆ। ਉਹਨਾਂ ਨੂੰ ਦੇਖ ਕੇ ਦੇਖੋ, ਇੰਨਾ ਇੱਕ ਅੰਕਲ ਇੰਨੇ ਬਜ਼ੁਰਗ ਸੀ ਨਾ, ਬਹੁਤ ਜ਼ਿਆਦਾ, ਤਾਂ ਫਿਰ ਵੀ ਇੰਨੀ ਮਿਹਨਤ ਕਰ ਰਹੇ ਸੀਗੇ। ਅਤੇ ਬਾਕੀ ਇੱਦਾਂ ਹੀ ਆ, ਦਿਨ ਲੰਘੀ ਜਾਂਦੇ ਆ। ਅਤੇ ਅਵਨੀਤ ਥੋੜ੍ਹਾ ਨਾ ਠੀਕ ਹੋਣ ਕਰਕੇ ਇਰੀਟੇਟ ਹੋਈ ਪਈ ਆ। ਨੀਤਿਆ ਬਾਹਰ ਕੀ ਆ? ਤੁਸੀਂ ਪੱਪੜੇ ਨਾ ਲਾ ਕੇ ਲਿਆਓ ਭਾਵਾ ਜੀ। ਸੁੱਕ ਗਏ ਕੱਪੜੇ? ਅੱਜ ਮੀਂਹ ਪੈਣਾ, ਰੇਨ ਰੇਨ ਹੋਣੀ। ਕਹਿ ਰੇਨ ਰੇਨ ਗੋਵੇ ਕਮਸ ਅਗੇਨ। ਅੱਛਾ ਬੋਈ ਮਛਲੀ ਜਲਕੀ ਜੀਵਨ ਉਸਕਾ ਹਾਥ ਲਗਾਓਗੇ, ਬਾਹਰ ਨਿਕਾਲੋਗੇ ਮਰ ਜਾਏਗੀ, ਪਾਣੀ ਹੈ, ਬਾਹਰ ਨਿਕਾਲੋਗੇ ਪਾਣੀ ਹੈ। ਅੱਗੇ ਮੈਂ ਅਵਨੀਤ ਨੂੰ ਕਹਿ ਨਾ, ਮਛਲੀ ਜਲ ਕੇ ਕਹੇਗੀ ਰਾਣੀ ਹੈ, ਜੀਵਨ ਉਸਕਾ ਪਾਣੀ ਹੈ, ਹੱਥ ਲਗਾਓ ਟੱਜ ਜਾਏਗੀ, ਬਾਹਰ ਨਿਕਾਲੋ ਮਰ ਜਾਏ। ਇੱਦਾਂ ਬੋਲਦੀ, ਇੱਦਾਂ ਨਹੀਂ ਬੋਲਦੀ ਕਿ ਮਤਲਬ, ਬਾਕੀ ਕਈ ਜਿਹੜੀਆਂ ਜਿਹੜੀਆਂ ਗੱਲਾਂ ਮੈਂ ਸਿਖਾਉਂਦੀਆਂ ਇਹਨੂੰ, ਉਹਨੇ ਉਹਨੇ ਪਤਾ ਲੱਗਣੀ ਸ਼ੁਰੂ ਹੋ ਗਈਆਂ, ਵੀ ਜਿੱਦਾਂ ਪੋਇਮਸ ਹੋ ਗਈਆਂ, ਏ ਫੋਰ ਐਪਲ, ਮਤਲਬ ਜੋ ਵੀ ਇਹਨੂੰ ਮੈਂ ਘਰੇ ਹੀ ਸਿਖਾਉਣਾ, ਕਿਉਂਕਿ ਦੀਪ ਕਹਿੰਦੇ ਕਿ ਅਜੇ ਇਹਨੂੰ ਸਕੂਲ ਨਹੀਂ ਪਾਉਣਾ। ਚਲੋ ਬਾਕੀ ਸਾਰੀ ਉਮਰ ਬੱਚਿਆਂ ਨੇ ਸਕੂਲ ਹੀ ਜਾਣਾ ਹੁੰਦਾ, ਥੋੜ੍ਹਾ ਟਾਈਮ ਐਸ਼ ਕਰ ਲਵੇ। ਅਤੇ ਬਾਕੀ ਚਲੋ ਕਰਦੇ ਹਾਂ ਫਿਰ ਕੰਟੀਨਿਊ। ਕਿ ਮੈਂ ਇੰਨਾ ਕੀ ਵਲੌਗ ਬਣਾ ਸਕਦੀ ਹਾਂ, ਦੇਖੋ ਮੋਟਰ ਚੱਲ ਰਹੀ ਆ। ਪੰਜਾਬ ਜਿਹੜਾ ਜੋ ਇੰਡੀਆ ਆ, ਪੰਜਾਬ ਦੀਆਂ ਰੌਣਕਾਂ ਉਹ ਕਿਤੇ ਨਹੀਂ ਮਿਲ ਸਕਦੀਆਂ। ਸੋ ਤੁਸੀਂ ਦੇਖ ਹੀ ਰਹੇ ਹਾਂ, ਬਹੁਤ ਵਧੀਆ ਲੱਗ ਰਿਹਾ ਇੱਥੇ ਸੈਰ ਕਰਕੇ। ਬਾਕੀ ਮੈਂ ਘਰ ਜਾ ਕੇ ਕੰਟੀਨਿਊ ਕਰੂੰਗੀ। ਇਹਦੇ ਨਾਲ ਗੁੱਡ ਈਵਨਿੰਗ ਵੀ ਆ, ਅਤੇ 2 ਦਿਨ ਤੋਂ ਹੋ ਗਏ ਮੈਂ ਸੈਰ ਸ਼ੁਰੂ ਕੀਤੀ ਆ। ਤੁਸੀਂ ਦੇਖ ਸਕਦੇ ਆ ਨੈਚੁਰਲ ਵਾਈਬ, ਇਹਨੂੰ ਹੀ ਕਹਿੰਦੇ ਆ, ਜੋ ਨੈਚੁਰਲ ਆ ਉਹ ਨੈਚੁਰਲ ਹੀ ਆ, ਹੈ ਨਾ। ਅਤੇ ਬਾਕੀ ਗਰਮੀ ਬਹੁਤ ਆ, 3-4 ਡੇਜ਼ ਹੋ ਗਏ ਆ ਮੈਂ ਸੈਰ ਕਰਨ ਆਉਂਦੀ ਹਾਂ, ਕਿਉਂਕਿ ਪ੍ਰੋਡਕਟ ਖਾ ਲਓ, ਕੁਛ ਵੀ ਖਾ ਲਓ, ਫੈਟ ਨਹੀਂ ਘਟਦੀ। ਮੈਂ ਡਾਇਟਿੰਗ ਤਾਂ ਨਹੀਂ ਕਰ ਸਕਦੀ, ਥੋੜ੍ਹਾ ਬਹੁਤਾ ਖਾਣਾ ਹੀ ਘਟਾ ਸਕਦੀ ਹਾਂ। ਅਤੇ ਬੜੇ ਦਿਨ ਤੋਂ ਮੈਂ ਆ ਰਹੀ ਹਾਂ, 2-4 ਦਿਨ ਤੋਂ ਦਿਲ ਤਾਂ ਕਰ ਰਿਹਾ ਕਿ ਇਹਦੀ ਰੂਟੀਨ ਬਣੀ ਰਹੇ ਤਾਂ ਵਧੀਆ ਗੱਲ ਆ। ਸਵੇਰੇ ਘਰ ਦਾ ਕੰਮ ਕਰ ਲਓ, ਸ਼ਾਮ ਨੂੰ ਆਪਣਾ ਸੈਰ ਕਰਨ ਆ ਜਾਓ। ਕੀ ਕਰਨਾ ਹੁੰਦਾ ਘਰ, ਅਵਨੀਤ ਨੂੰ ਨਾਲ ਤਾਂ ਨਹੀਂ ਲੈ ਕੇ ਆਉਂਦੀ, ਕਿਉਂਕਿ ਅਵਨੀਤ ਥੋੜ੍ਹਾ ਚੱਲਦੀ ਆ ਤਾਂ ਥੱਕ ਜਾਂਦੀ ਆ ਚੱਕੋ ਚੱਕੋ, ਅਤੇ ਮੈਂ ਚੱਕ ਨਹੀਂ ਸਕਦੀ ਉਹਨੂੰ। ਅਤੇ ਹੁਣ ਮੈਂ ਜਾ ਰਹੀ ਹਾਂ ਸੈਰ ਕਰਕੇ। ਸੈਰ ਮੈਂ ਕੱਲ੍ਹ ਤਾਂ ਮੈਂ ਬਹੁਤ ਦੂਰ ਆ ਗਈ ਸੀਗੀ, ਹੁਣ ਮੈਂ ਕੋਸ਼ਿਸ਼ ਕੀਤੀ ਆ ਕਿ ਥੋੜ੍ਹਾ ਥੋੜ੍ਹਾ ਵੱਧਦੇ ਜਾਵਾਂ। ਅਤੇ ਬਾਕੀ ਤੁਸੀਂ ਹਰਿਆਲੀ ਦੇਖ ਹੀ ਸਕਦੇ ਆ, ਕਿੰਨੀ ਸੋਹਣਾ ਲੱਗਦਾ ਇਹਦਾ ਸੈਰ ਕਰਨਾ, ਉਹ ਕਿੰਨਾ ਵਧੀਆ ਲੱਗਦਾ। ਪਰ ਮੈਂ ਇੱਕ ਗੱਲ ਨੋਟਿਸ ਕੀਤੀ, ਅਸੀਂ ਘਰ ਬਹਿ ਕੇ ਕਹੀਦਾ ਕਿ ਗਰਮੀ ਬਹੁਤ ਆ ਟਰੂਲੀ। ਇਹ ਵੀ ਤਾਂ ਲੋਕ ਆ ਜਿਹੜੇ ਇੰਨੇ ਜ਼ਿਆਦਾ ਗਰਮੀ 'ਚ ਕੰਮ ਕਰ ਰਹੇ ਆ। ਅਤੇ ਬਾਕੀ ਚਲੋ ਕੰਟੀਨਿਊ। ਹਾਂਜੀ, ਅਤੇ ਮੇਰਾ ਪਰਸ ਦਾ ਉਹ ਟੁੱਟਿਆ ਹੋਇਆ ਸੀਗਾ, ਲੋਕ ਜਿਹਾ ਸਾਡੇ ਇੱਥੇ ਪਿੰਡ ਵਿੱਚ ਜਾਣਾ ਦੂਰ ਪੈਣਾ ਸੀਗਾ, ਮੈਨੂੰ ਚਾਹੀਦਾ ਸੀ ਡੈਡੀ ਲੱਗੇ ਪਰਸ ਠੀਕ ਕਰਨ। ਅਵਨੀਤ ਤੁਸੀਂ ਨਾਲ, ਤੁਸੀਂ ਐਵੇਂ ਹੀ ਦੇਖ ਲਓ, ਕਹਿੰਦੇ ਆ ਘਰ ਹੀ ਮਕੈਨਿਕ ਬਣੇ ਹੋਏ। ਅਤੇ ਮੰਮੀ ਤੁਸੀਂ ਨਾਲ ਲੇਟ ਕੇ ਬਸ
ਐਵੇਂ ਹੱਸੀ ਜੋ ਲੈ ਡੈਡੀ ਨੇ ਸਾਰਾ ਹੀ ਕਰਤਾ ਕਰਾ ਲੈਣਾ ਮੰਮੀ ਨਹੀਂ ਹੋਊਗਾ ਮਾੜੀ ਜੀ ਜਗ੍ਹਾ ਲੱਗੇ ਦੇਖੋ ਡੈਡੀ ਕਿੱਦਾਂ ਮੰਮੀ ਤੁਸੀਂ ਕੀ ਕਹਿਣਾ ਮੰਮੀ ਦੇ ਭਰਾਵਾ ਇੱਕ ਤੁਹਾਨੂੰ ਗੱਲ ਦੱਸਾਂ ਪਤਾ ਉਸ ਦਿਨ ਕੀ ਹੋਇਆ ਉਸ ਦਿਨ ਮੰਮੀ ਦਾ ਸੂਟ ਲੈ ਕੇ ਗਏ ਡੈਡੀ ਠੀਕ ਨਾ ਮੰਮੀ ਗਏ ਡੈਡੀ ਆਏ ਨੀ ਡੈਡੀ ਆਏ ਨੀ ਉਹਦੇ ਟ੍ਰੇਲਰ ਨੇ ਕਿਹਾ ਜਾਓ ਪੇ ਬਾਈ ਤੁਸੀਂ ਘਰੇ ਕਰਕੇ ਲਿਆਓ ਤਰਪਾਈ ਜੀ ਡੈਡੀ ਜੀ ਉੱਥੇ ਹੀ ਤਰਪਾਈ ਖੋਲ ਡੈਡੀ ਕਹਿੰਦੇ ਨਾ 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 ਮੈਂ ਖੁੱਲਣੀ ਨੀ ਡੈਡੀ ਕਹਿੰਦੇ ਮੈਂ ਆਪੇ ਖੋਲ ਦੂੰਗਾ ਤੁਸੀਂ ਡੈਡੀ ਭਰਾਵਾ ਲਾ ਕਰ ਲੈਂਦੇ ਡੈਡੀ ਨੇ ਆਹ ਪਰਸ ਦਾ ਦੇਖੋ ਲੋਕ ਤੁਸੀਂ ਦੇਖੀ ਜਾਇਓ ਬਸ ਠੀਕ ਕਰ ਦੇਣਾ ਅਮਨੀ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਨਾ ਚਲਾਤਾ ਓਏ ਕੰਮ ਦੀ ਚੀਜ਼ ਤਾਂ ਨੀ ਹੌਲੀ ਹੌਲੀ ਗੱਲਾਂ ਕੌਣ ਕਰਦਾ ਪਿਆ ਕਿਹਦੇ ਨਾਲ ਹੌਲੀ ਹੌਲੀ ਗੱਲਾਂ ਕਰਨ ਦੀ ਕੌਣ ਕਰਦਾ ਦਾਦੂ ਨਾਲ ਗੱਲਾਂ ਕਰ ਇੰਨੀ ਹੌਲੀ ਹੌਲੀ ਇੱਥੇ ਤੱਕ ਆਵਾਜ਼ ਆਉਂਦੀ ਹੌਲੀ ਹੌਲੀ ਕੀ ਗੱਲਾਂ ਕਰਦੇ ਦੱਸੋ ਕੀ ਗੱਲਾਂ ਕਰਦੇ ਹੈਂ ਨਹੀਂ ਤੁਸੀਂ ਦੱਸੋ ਪਹਿਲਾਂ ਕੀ ਕਹਿੰਦੇ ਦਾਦੀ ਹੌਲੀ ਹੌਲੀ ਆਹ ਤੇ ਡੰਡੇ ਨਾਲ ਪਟਾਇਆ ਕਰਾਂ ਅਵਨੀਤ ਦੀ ਕਦੇ ਕਦੇ ਪਟਾਈ ਵੀ ਕਰਨੀ ਚਾਹੀਦੀ ਹੈ ਨਿੱਧੇ ਬੋਲੋ ਲੱਲਾ ਲੱਲਾ ਦੂਧ ਕੀ ਨਹੀਂ ਆਉਂਦਾ ਫਿਰ ਮੈਂ ਤੈਨੂੰ ਬੁਲਾਉਣਾ ਹੀ ਨਹੀਂ ਮੈਂ ਗੱਲਾਂ ਨਹੀਂ ਕਰਨੀਆਂ ਲੱਲਾ ਲੱਲਾ ਲੋਰੀ ਨਿੱਧੇ ਨੂੰ ਸਾਰੀ ਪੋਇਮ ਆਉਂਦੀ ਹੈ ਕਹਿੰਦੀ ਮੈਨੂੰ ਨਹੀਂ ਆਉਂਦੀ ਮੈਂ ਇਹਨੂੰ ਗੁੰਮੀ ਨਹੀਂ ਲੈ ਕੇ ਜਾਣਾ ਮੈਨੂੰ ਕੋਈ ਚੀਜ਼ੀ ਵੀ ਨਹੀਂ ਲੈ ਕੇ ਦੇਣੀ ਜਦੋਂ ਤੱਕ ਨਹੀਂ ਤਾਂ ਤੁਹਾਨੂੰ ਪੋਇਮ ਨੂੰ ਸੁਣਾਏਗਾ ਲੱਲਾ ਲੱਲਾ ਨਹੀਂ ਸਭ ਕੁਛ ਆਉਂਦਾ ਜੋਨੀ ਜੋਨੀ ਇੱਥੇ ਅੰਬ ਚੂਸਣਾ ਆਉਂਦਾ ਇਹ ਆਉਂਦਾ ਤੈਨੂੰ ਇੱਥੇ ਪੈਣੀ ਇੱਥੇ ਦੇਖੋ ਸਾਰੇ ਸਬਸਕ੍ਰਾਈਬਰਸ ਅਵਨੀਤ ਦੇਖੋ ਥੰਮ ਚੂਸਦੇ ਆਏ
ਕੇ ਤੂੰ ਫੇਰਾ ਨਾ ਪਾਇਆ, ਐਨੀ ਵੀ ਕੀ ਜ਼ਰੂਰੀ ਹੋ ਗਈ ਵੇ ਜਿਹੜੀ ਤੈਨੂੰ ਛੱਡਦੀ ਨੀ ਮਾਇਆ। ਆਊਂਗਾ ਮੈਂ ਜਲਦੀ ਵਾਪਸ, ਤੁਰਿਆ ਸੀ ਮੈਨੂੰ ਤੂੰ ਕਹਿ ਕੇ, ਚੰਨਾ ਵੇ ਦੇਖ ਅੱਧੀ ਹੋ ਗਈ ਮੈਂ ਚੰਨਾ ਤੈਨੂੰ ਦੂਰੀ ਸਹਿ ਕੇ, ਹਾਏ ਵੇ ਦੇਖ ਅੱਧੀ ਹੋ ਗਈ ਹਾਏ ਮੈਂ ਤੈਥੋਂ ਦੂਰੀ ਸਹਿ ਕੇ। ਹਾਂਜੀ, ਅਤੇ ਅੱਜ ਦੇ ਵਲੋਗ ਦੀ ਕਰਦੇ ਹਾਂ ਇੱਥੇ ਐਂਡਿੰਗ। ਜਿੱਦਾਂ ਦਾ ਮੇਰੇ ਕੋਲ ਬਣਿਆ ਵਲੋਗ, ਦੀਪ ਨੇ ਕਲਿੱਪ ਭੇਜਿਆ ਸੀਗਾ, ਮੈਂ ਉਹ ਵੀ ਐਡ ਕਰ ਦਿੱਤਾ, ਅਤੇ ਦੀਪ ਨੇ ਇੱਕ ਸੌਂਗ ਗਾ ਕੇ ਭੇਜਿਆ ਸੀਗਾ, ਉਹ ਮੈਂ ਥੋੜ੍ਹਾ ਜਿਹਾ ਐਡ ਕਰਤਾ ਜਿੰਨਾ ਕੁ ਵਲੋਗ ਮੇਰੇ ਕੋਲ ਬਣਦਾ ਹੈ। ਮੈਂ ਕੋਸ਼ਿਸ਼ ਕਰਦੀ ਹਾਂ, ਆਈ ਥਿੰਕ ਅੱਜ 5 ਡੇਜ਼ ਹੋ ਗਏ ਆ ਵਲੋਗ, ਅਤੇ ਅੱਜ ਦੀ ਵਲੋਗ ਦੀ ਅਸੀਂ ਇੱਥੇ ਕਰਦੇ ਹਾਂ ਐਂਡਿੰਗ। ਖੁਸ਼ ਰਹੋ, ਆਬਾਦ ਰਹੋ, ਜਹਾਂ ਵੀ ਰਹੋ, ਆਪਣੇ ਸਜਣ ਸਿਓ ਕੇ ਪਾਸ ਰਹੋ। ਅਤੇ ਦੀਪ ਵਾਲਾ ਦਾ ਵਲੋਗ ਹਜੇ ਕੋਈ ਵੀ ਨਹੀਂ ਆ ਰਿਹਾ, ਉਹ ਤਾਂ ਬਹੁਤ ਜ਼ਿਆਦਾ ਬਿਜ਼ੀ ਰਹਿੰਦੇ ਆ, ਸੋ ਮੇਰੇ ਕੋਲ ਜਿੰਨਾ ਹੁੰਦਾ ਵਨੀਤ ਕਰਕੇ ਮੈਂ ਪਾ ਦਿੰਦੀ ਹਾਂ। ਹੁਣ ਅਸੀਂ ਵਲੋਗ ਇੱਥੇ ਬੰਦ ਕਰੀਏ, ਨਹੀਂ ਤਾਂ ਸਾਡੀ ਸਾਰੀ ਦੁਪਹਿਰ ਖਰਾਬ ਹੋ ਜਾਣੀ ਆ। ਹੁਣ ਨਵਨੀਤ ਨੂੰ ਸਵਾਈਏ, ਅਤੇ ਬਾਕੀ ਫਿਰ ਕੱਲ੍ਹ ਕਰਦੇ ਹਾਂ ਕੰਟੀਨਿਊ।